कबीर मेरे सिमरने रसना रसना ओ पर राम आद जुगा दे सगल भगत ताको सुख बिसराम। वाहिगुरु जी का खालसा वाहिगुरु जी की फतेह। कबीरा तू ही कबीर तू तेरो नाओ कबीर राम रतन तब पाईਐ जो पहले तज शरीर। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਕਬੀਰਾ ਵੀ ਤੂੰ ਹੀ ਹੈ, ਕਬੀਰ ਵੀ ਤੂੰ ਹੀ ਹੈ ਤੇ ਤੇਰਾ ਹੀ ਨਾਂ ਕਬੀਰ ਹੈਗਾ। ਕਬੀਰਾ ਇਹ ਫਿਜ਼ੀਕਲ ਬਾਡੀ ਹੈ ਤੇ ਕਬੀਰ ਜਿਹੜਾ ਅੰਦਰ ਸਾਹ ਲੈਂਦਾ ਹੈ ਉਹ ਕਬੀਰ ਹੈ। ਤੇ ਜਦੋਂ ਉਹਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ ਉਹਦਾ ਮਨ ਵਸ ਹੋ ਜਾਂਦਾ ਹੈ। ਤੂੰ ਤੂੰ ਕਰਤਾ ਤੂੰ ਭਇਆ ਮੁਝ ਮੇਂ ਰਹਾ ਨਾ ਹੂੰ ਆਪਾ ਪਰ ਕਾ ਮਿਟ ਗਿਆ ਜਦ ਦੇਖਾਂ ਤਦ ਤੂੰ। ਹੁਣ ਜਿੰਨਾ ਚਿਰ ਮੈਂ ਸੀ ਤੇ ਅੰਦਰਲੇ ਵਿੱਚ ਹਾਂ ਸੀ, ਦੋ ਵਿਚਾਰ ਸੀ। ਮਨ ਦੇ ਵਿੱਚ ਮਨ ਦੀ ਮਰਜ਼ੀ ਸੀ, ਚਿੱਤ ਵਿੱਚ ਚਿੱਤ ਦੀ ਮਰਜ਼ੀ ਸੀ, ਚਿੱਤ ਦੀ ਸੱਚ ਨੂੰ ਸਮਝਣ ਦੀ ਸੀ। ਉਹਨਾਂ ਚਿਰ ਇੱਕ ਕਬੀਰ ਸੀ ਤੇ ਇੱਕ ਕਬੀਰਾ ਸੀ। ਕਬੀਰ ਜਿਹੜਾ ਅੰਦਰ ਸਾਹ ਲੈਂਦਾ ਉਹ ਕਬੀਰ ਹੈ ਤੇ ਉਹਦਾ ਧਿਆਨ ਕਬੀਰਾ ਹੈ। ਪਰ ਜਦੋਂ ਉਹਦਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਹੋ ਗਿਆ ਤਾਂ ਉਹ ਕਬੀਰ ਬਣ ਗਿਆ। ਹੁਣ ਜਿਹੜਾ ਕਬੀਰ ਬਣਿਆ ਉਹਨੇ ਸਰੀਰ ਨੂੰ ਛੱਡਿਆ ਹੋਇਆ ਹੈ, ਸਰੀਰ ਦੀ ਮਨੌਤ ਤੋਂ ਉੱਪਰ ਉੱਠਿਆ ਹੈ। ਹੁਣ ਉਹ ਇਹ ਨਹੀਂ ਸਮਝਦਾ ਕਿ ਜਬ ਜਾਣੇ ਮੈਂ ਕੁਛ ਕਰਤਾ ਤਬ ਲਗ ਗਰਭ ਜੋਨ ਵਿੱਚ ਫਿਰਤਾ। ਉਹ ਇਹ ਨਹੀਂ ਮੰਨਦਾ ਕਿ ਮੈਂ ਕੁਛ ਕਰਦਾ ਹਾਂ। ਉਹਨੂੰ ਪਤਾ ਹੈ ਕਿ ਜੋ ਹੁਕਮ ਕਰਾਉਂਦਾ ਹੈ ਉਹੀ ਉਹ ਕਰਦਾ ਹੈਗਾ। ਪਰ ਉਸ ਤੋਂ ਵੀ ਉੱਪਰ ਉਹ ਤਾਂ ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ। ਉਹ ਤਾਂ ਸ਼ਬਦ ਵਿੱਚ ਸਮਾਇਆ ਹੁੰਦਾ ਹੈ ਤੇ ਇਸ ਕਰਕੇ ਉਹ ਵੱਡਾ ਹੈ। ਜਿਹੜਾ ਸ਼ਬਦ ਵਿੱਚ ਸਮਾਇਆ ਉਹ ਵੱਡਾ ਹੈਗਾ ਤੇ ਉਹਨੂੰ ਹੀ ਭਗਤ ਕਬੀਰ ਜੀ ਕਹਿ ਰਹੇ ਕਿ ਉਹ ਜਿਹਦਾ ਸਰੀਰ ਨਹੀਂ ਹੈਗਾ ਫਿਰ ਉਹ ਅਕਾਲ ਮੂਰਤ ਹੈਗਾ। ਉਹਦੇ ਵਿੱਚ 8 ਗੁਣ ਪ੍ਰਗਟ ਹਨ। ਰਾਮ ਰਤਨ ਤਾਂ ਭਾਈ ਕਹਿੰਦੇ ਰਾਮ ਰਤਨ ਜਿਹੜਾ ਹੈਗਾ, ਰਾਮ ਨਾਮ ਕਹਿ ਲਓ ਔਰ ਰਾਮ ਰਤਨ ਕਹਿ ਲਓ, ਪ੍ਰੇਮ ਕਹਿ ਲਓ। ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਆਇਓ। ਜਿਹੜਾ ਰਾਮ ਰਤਨ ਹੈਗਾ ਗਿਆਨ ਪਦਾਰਥ, ਨਾਮ ਪਦਾਰਥ, ਅਮਰ ਪਦਾਰਥ। ਗਿਆਨ ਪਦਾਰਥ ਵੀ ਕਿਹਾ ਇਹਨੂੰ, ਰਾਮ ਪਦਾਰਥ ਵੀ ਇਹਨੂੰ ਕਿਹਾ ਹੈਗਾ। ਇਹਨੂੰ ਕਿਹਾ ਰਾਮ ਪਦਾਰਥ ਤਬ ਪਾਈਏ, ਉਦੋਂ ਪਾਇਆ ਜਾਂਦਾ ਹੈ ਜੋ ਪਹਿਲੇ ਤਜੇ ਸਰੀਰ, ਜਦੋਂ ਇਹ ਸਰੀਰ ਦੀ ਮਨੌਤ ਤੋਂ ਉੱਪਰ ਉੱਠ ਜਾਂਦਾ ਹੈ। ਫਰੀਦਾ ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਭੱਤ ਬੰਨ ਉਠਾਈ ਪੋਟਲੀ ਕਿੱਥੇ ਵੰਝਾ ਕੱਤ। ਬਾਬਾ ਫਰੀਦ ਜੀ ਵੀ ਕਹਿੰਦੇ ਕਿ ਜਿਹੜਾ ਦਰ ਦੇ ਵਿੱਚ ਵੇਸ ਕਰਨ ਵਾਲੀ ਕਾਰ ਹੈਗੀ ਉਹ ਗਾਖੜੀ ਹੈ, ਔਖੀ ਕਾਰ ਹੈਗੀ। ਪਰ ਮੈਂ ਤਾਂ ਦੁਨੀਆ ਦੇ ਨਾਲ ਚੱਲਦਾ ਹਾਂ। ਜਿੰਨਾ ਚਿਰ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ ਤੇ ਦੁਨੀਆ ਦੇ ਨਾਲ ਹੀ ਚੱਲਦਾ ਹੈਗਾ। ਬੰਨ ਉਠਾਈ ਪੋਟਲੀ ਕਿੱਥੇ ਵੰਝਾ ਕੱਤ। ਪਰ ਜਦੋਂ ਜਿਹੜੀ ਹੈਗੀ ਸਰੀਰ ਦੀ ਮਨੌਤ ਦੀ ਪੋਟਲੀ ਨੂੰ ਤਿਆਗ ਦਿੰਦਾ ਹੈ, ਸਰੀਰ ਮਾਇਆ ਦੀਆਂ ਇਛਾਵਾਂ ਨੂੰ ਤਿਆਗ ਦਿੰਦਾ ਹੈ, ਫਿਰ ਉਹ ਕਹਿ ਰਹੇ ਹਨ ਵੀ ਇਹਨੂੰ ਕਿੱਥੇ ਸੁੱਟੀਏ। ਹੁਣ ਜਿਹਨੇ ਸੁੱਟ ਦਿੱਤੀ ਹੁੰਦੀ, ਜਿਹਨੂੰ ਨਾ ਗਿਆਨ ਹੋ ਜਾਂਦਾ ਹੈਗਾ, ਫਿਰ ਉਹਨੂੰ ਸਮਝ ਆਉਂਦੀ ਹੈ ਕਿ 10 ਦੁਆਰ ਵਿੱਚ ਜਾਣ ਦਾ ਜੁਗਤੀ ਕੀ ਹੈਗੀ। ਵੇਸ ਜਿਹੜਾ ਹੈਗਾ ਕਿਹੜਾ ਵੇਸ ਹੈਗਾ। 10 ਦੁਆਰ ਕਿਹਨੂੰ ਕਹਿੰਦੇ ਹਨ। ਉਹ ਜੋ ਸੇਵੇ ਸ਼ਬਦ ਸਾਰ ਗਾਖੜੀ ਬਿਖਮਕਾਰ ਤੇ ਨਰ ਭਵ ਉਤਾਰੀ ਕੀਏ ਨਿਰਭਾਰ। ਕਹਿੰਦੇ ਉਹ ਜਿਹੜੇ ਸ਼ਬਦ ਦੀ ਵਿਚਾਰ ਕਰਦੇ ਹਨ, ਸਾਰ ਸ਼ਬਦ ਦੀ ਵਿਚਾਰ ਕਰਦੇ ਹਨ। ਇਹ ਗਾਖੜੀ ਬਿਖਮ ਔਖੀ ਕਾਰ ਹੈਗੀ ਆ, ਪਰ ਜਿਹੜੇ ਕਰਦੇ ਹਨ ਕਹਿੰਦੇ ਤੇ ਨਰ ਭਵ ਉਤਾਰੀ, ਭਵ ਉਤਾਰ ਕੀਏ ਨਿਰਭਾਰ। ਉਹ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ ਤੇ ਨਿਰਭਰ ਹੋ ਜਾਂਦੇ ਹਨ। ਭਾਰ ਕਾਹਦੇ ਕਰਕੇ ਹੈ? ਹਉਮੈ ਮੋਹ ਭਰਮ ਪੈ ਭਾਰ। ਜਿੰਨਾ ਚਿਰ ਆਪਣੇ ਅੰਦਰ ਹਉਮੈ ਆ, ਮੋਹ ਹੈ, ਭਰਮ ਹੈ ਤੇ ਭਰਮ ਕਰਕੇ ਭੈ ਹੈ, ਇਹਨਾਂ ਦੇ ਕਰਕੇ ਭਾਰ ਹੈ। ਜਦੋਂ ਸਮਝ ਪੈਂਦੀ ਹੈ ਹਉਮੈ ਬੂਝੇ ਤਾਂ ਦਰ ਸੁੱਝੇ। ਜਦੋਂ ਹਉਮੈ ਨੂੰ ਆਪਾਂ ਬੁੱਝ ਲੈਂਦੇ ਹਾਂ ਫਿਰ ਆਪਾਂ ਨੂੰ 10 ਦੁਆਰ ਦੀ ਸਮਝ ਆਉਂਦੀ ਹੈ ਕਿ ਸਰੀਰ ਜਿਹੜਾ ਹੈਗਾ ਮੈਂ ਸਰੀਰ ਨਹੀਂ, ਮੈਂ ਆਤਮਾ ਹੈ। ਜਦੋਂ ਆਪਣੇ ਜਾਤ ਮੈਂ ਜੋਤ, ਜੋਤ ਮੈਂ ਜਾਤਾ, ਜਦੋਂ ਜਾਤ ਵਿੱਚ ਜੋਤ ਦੀ ਖੋਜ ਕੀਤੀ ਫਿਰ ਪਤਾ ਲੱਗਿਆ ਕਿ ਤੂੰ ਸਰੀਰ ਨਹੀਂ ਹੈ, ਤੂੰ ਤਾਂ ਜੋਤ ਹੈ। ਤਾਂ ਫਿਰ ਜਿਹੜਾ ਇਹ ਹਉਮੈ ਜਿਹੜੀ ਬਿਖ ਹੈ, ਜ਼ਹਿਰ ਹੈਗੀ, ਉਹ ਉਤਰ ਜਾਂਦੀ ਹੈਗੀ ਆ। ਇਸੇ ਤਰ੍ਹਾਂ ਫਿਰ ਜਿਹੜੀ ਸਰੀਰ ਦੀ ਮਨੌਤ ਹੈਗੀ ਆ ਜਦੋਂ ਛੁੱਟ ਜਾਂਦੀ ਹੈਗੀ ਆ, ਰਾਮ ਪਦਾਰਥ, ਫਿਰ ਸੱਚ ਦੇ ਗਿਆਨ ਦੀ ਸਮਝ ਆਉਂਦੀ ਹੈਗੀ ਆ। ਫਿਰ ਉਦੋਂ ਜਾ ਕੇ ਜਿਹੜਾ ਇਹ ਜੀਵ ਆਤਮਾ ਹੈਗੀ ਹੈ ਜਾਂ ਜਿਹੜਾ ਧਿਆਨ ਹੈ ਆਪਣੇ ਮੂਲ ਨੂੰ ਕਹਿੰਦਾ ਹੈ ਕਿ ਕਬੀਰ ਵੀ ਤੂੰ ਹੀ ਹੈ ਤੇ ਕਬੀਰਾ ਵੀ ਤੂੰ ਹੀ ਹੈ ਤੇ ਤੇਰਾ ਹੀ ਜਿਹੜਾ ਗਿਆਨ ਹੈਗਾ ਉਹੀ ਸਭ ਤੋਂ ਵੱਡਾ ਹੈ। ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁੱਖ ਲੱਥਾ। ਕਿ ਸਭ ਤੋਂ ਉੱਤਮ ਜਿਹੜੀ ਕਥਾ ਹੈਗੀ ਉਹ ਤੇਰੀ ਕਥਾ ਹੀ ਹੈਗੀ ਹੈ। ਸੱਚ ਦਾ ਗਿਆਨ ਹੀ ਹੈ, ਆਤਮ ਗਿਆਨ ਹੈਗਾ, ਬ੍ਰਹਮ ਹੈ ਗਿਆਨ ਹੈਗਾ। ਨਾਮ ਸੁਣਤ ਦਰਦ ਦੁੱਖ ਲੱਥਾ। ਨਾਮ ਨੂੰ ਜਿਹੜਾ ਸੁਣ ਲੈਂਦਾ ਉਹਦਾ ਦਰਦ ਦੁੱਖ ਲਿਥ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਸਰੀਰ ਨਹੀਂ ਹੈ। ਜਿੰਨਾ ਚਿਰ ਆਪਣੇ ਆਪ ਨੂੰ ਸਰੀਰ ਮੰਨਦਾ ਹੈ, ਜੰਮਣ ਮਰਨ ਦੇ ਚੱਕਰ ਵਿੱਚ ਪਿਆ ਹੈਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਭਾਰ ਹੈਗਾ, ਉਹਦੇ ਕਰਕੇ ਡਰਦਾ ਰਹਿੰਦਾ ਹੈ।
ਪਰ ਜੇ ਸੱਚ ਨੂੰ ਸਮਝਣਾ ਹੈ ਤਾਂ ਸਰੀਰ ਦੀ ਮਨੌਤ ਤੋਂ ਉੱਪਰ ਉੱਠਣਾ ਪਏਗਾ। ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨੀ ਪਵੇਗੀ, ਤਾਂ ਜਾ ਕੇ ਦੀ ਸਮਝ ਆ ਸਕਦੀ ਹੈ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ, ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਾਕੇ ਕੋਏ। ਭਗਤ ਕਬੀਰ ਜੀ ਕਹਿੰਦੇ ਆ ਕਿ ਝੱਖ ਨਹੀਂ ਮਾਰਨੀ ਚਾਹੀਦੀ, ਤੁਮਰੋ ਕਹਿਓ ਨਾ ਹੋਏ, ਕਿਉਂਕਿ ਜਿਹੜਾ ਝੱਖ ਮਾਰਨੀ ਹੈਗੀ ਆ ਸੱਚ ਦੀ ਸਮਝ ਤੋਂ ਬਗੈਰ ਹੀ ਸੱਚ ਦੀ ਗੱਲ ਕਰੀ ਜਾਣੀ ਹੈਗੀ ਆ ਆਪਣੇ ਕੋਲ ਇਮੈਜੀਨੇਸ਼ਨ 'ਚੋਂ। ਅਤੇ ਜਿਹੜਾ ਕਹਿੰਦੇ ਤੁਮਰੋ ਕਹਿਓ ਨਾ ਹੋਏ, ਕਿ ਜੋ ਤੂੰ ਕਹਿੰਦਾ ਉਹ ਹੁੰਦਾ ਨਹੀਂ, ਕਿਉਂਕਿ ਸਾਰਾ ਕੁਝ ਜੋ ਕੁਛ ਹੁੰਦਾ ਹੈ ਹੁਕਮ ਅਨੁਸਾਰ ਹੁੰਦਾ ਹੈ। ਕਿਉਂਕਿ ਕਰਮ ਕਰੀਮ ਜੋ ਕਰ ਰਿਹਾ, ਬਖਸ਼ਿਸ਼ ਕਰਨ ਵਾਲਾ ਜਿਹੜਾ ਪਰਮੇਸ਼ਰ ਹੈ, ਹੁਕਮ ਹੈ, ਉਹ ਜੋ ਕਰ ਰਿਹਾ ਹੈ ਉਹਨੂੰ ਕੋਈ ਮੇਟ ਨਹੀਂ ਸਕਦਾ, ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ। ਅਤੇ ਜੇ ਕੋਈ ਬੰਦਾ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਲੋਕ ਉਪਾਪ ਕਰਦੇ ਸੀ ਵੀ ਇਹ ਕਰਨ ਨਾਲ ਤੇਰਾ ਇਹ ਸਾੜ ਸਤੀ ਟਲ ਜਾਊਗੀ, ਅਤੇ ਉਹ ਸਾਰੇ ਝੰਕਦੇ ਸੀਗੇ, ਭਾਵ ਉਹ ਝੂਠੇ ਲੋਕਾਂ ਨੂੰ ਦਿਲਾਸੇ ਦਿੰਦੇ ਸੀ, ਭਰਮ ਵਿੱਚ ਪਾਉਂਦੇ ਸੀ, ਅਗਿਆਨਤਾ ਫੈਲਾਉਂਦੇ ਸੀ। ਹੁਣ ਇਸੇ ਤਰ੍ਹਾਂ ਗੁਰਬਾਣੀ ਦਾ ਵਚਨ ਹੁੰਦਾ ਹੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਐ ਜੇਤੇ ਬਰਸ ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਨਾਨਕ ਜੀ ਕਹਿੰਦੇ ਹਨ ਕਿ ਇੱਕ ਗੱਲ ਜਿਹੜੀ ਸੱਚ ਦੀ ਸਮਝ ਹੈਗੀ, ਜਿਹੜਾ ਸੱਚ ਦਾ ਗਿਆਨ ਹੈ, ਉਹ ਤੋਂ ਬਗੈਰ ਹੋਰ ਜਿੰਨਾ ਵੀ ਉਹ ਝਖਣਾ ਝਾਕ ਹੈ, ਉਹ ਝੰਕ ਮਾਰਨਾ ਹੈਗਾ। ਭਗਤ ਕਬੀਰ ਜੀ ਨੇ ਉੱਥੇ ਝੰਕ ਕਿਹਾ ਹੈ, ਇੱਥੇ ਇਹਨਾਂ ਨੇ ਕਿਹਾ ਝਖਣਾ ਝਾਕ ਹੈਗਾ ਉਹ। ਕਿਉਂਕਿ ਜਿਹੜਾ ਪੜ੍ਹ ਕੇ ਆਪਾਂ ਪੜ੍ਹ ਕੇ ਜਿੰਨੀਆਂ ਮਰਜ਼ੀ ਆਪਾਂ ਗੱਡੀਆਂ ਲੱਦ ਲਈਏ ਕਿਤਾਬਾਂ ਨਾਲ, ਵੀ ਮੈਂ ਇੰਨੀਆਂ ਕਿਤਾਬਾਂ ਪੜ੍ਹ ਲਈਏ, ਪੜ੍ਹ ਭਰੀਏ ਸਾਥ, ਅਤੇ ਉਹ ਉਹਨਾਂ ਨੂੰ ਫਿਰ ਨਾਲ ਹੀ ਚੁੱਕ ਲੈ ਜਾਈਏ, ਆਪਣੇ ਨਾਲ ਹੀ ਲਈ ਫਿਰਦੇ ਹੈਗੇ ਆ, ਜਾਂ ਆਪਣੇ ਮਨ 'ਤੇ ਲੱਦ ਲਈਏ ਸਾਰੀਆਂ ਨੂੰ। ਪੜ੍ਹ ਬੇੜੀ ਪਾਈ ਹੈ, ਅਤੇ ਉਹਦੇ ਨਾਲ ਜਿੰਨੀਆਂ ਮਰਜ਼ੀ ਹੋਰ ਰਸਤਿਆਂ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰੀਏ, ਪੜ੍ਹ ਗੱਡੀਏ ਖਾਤ, ਭਾਵੇਂ ਉਹਨਾਂ ਨੂੰ ਗਿਆਨ ਨੂੰ ਜਮ੍ਹਾਂ ਕਰੀ ਜਾਈਏ। ਪਰ ਜਿੰਨੇ ਮਰਜ਼ੀ ਕਹਿੰਦੇ ਪੜ੍ਹੀਏ ਜੇ ਤੇ ਬਸ, ਜਿੰਨੇ ਮਰਜ਼ੀ ਸਾਲ ਉਹ ਪੜ੍ਹਦੇ ਰਹੀਏ, ਜਿੰਨੇ ਮਰਜ਼ੀ ਮਹੀਨੇ ਪੜ੍ਹਦੇ ਰਹੀਏ, ਭਾਵੇਂ ਸਾਰੀ ਆਰਜਾ ਪੜ੍ਹੀਏ ਜੇਤੀ ਆਰਜਾ, ਜਿੰਨੇ ਸਵਾਸ ਹਨ ਉਨੇ ਵੀ ਪੜ੍ਹਦੇ ਰਹੀਏ, ਤਾਂ ਉਹਦੇ ਨਾਲ ਕੋਈ ਫਾਇਦਾ ਹੋਣ ਵਾਲਾ ਨਹੀਂ, ਉਹ ਝਖਣਾ ਝਾਕ ਹੀ ਹੈਗਾ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਸੱਚ ਦੀ ਸਮਝ ਤੋਂ ਬਗੈਰ, ਸੱਚ ਦੇ ਗਿਆਨ ਤੋਂ ਬਗੈਰ, ਆਪਣੇ ਆਪੇ ਦੇ ਗਿਆਨ ਤੋਂ ਬਗੈਰ ਹੋਰ ਜਿੰਨਾ ਵੀ ਜਿਹੜਾ ਗਿਆਨ ਆਪਾਂ ਸੁਣਾਉਂਦੇ ਹਾਂ ਦੂਸਰਿਆਂ ਨੂੰ ਜਾਂ ਸੁਣ ਰਹੇ ਹਾਂ, ਉਹ ਹਉਮੈ ਝਖਣਾ ਝਾਕ ਹੀ ਹੈਗੀ ਆ। ਅਤੇ ਇੱਥੇ ਕਬੀਰ ਜੀ ਨੇ ਕਿਹਾ, ਕਬੀਰ ਝੰਕ ਨਾ ਝੰਕੀਏ, ਤੁਮਰੋ ਕਹਿ ਨਾ ਹੋਏ, ਕਿਉਂਕਿ ਜਿਹੜਾ ਆਪਾਂ ਨੂੰ ਸੱਚ ਦੀ ਸਮਝ ਤਾਂ ਹੈ ਨਹੀਂ ਗੀ, ਪਰ ਆਪਾਂ ਉਵੇਂ ਹੀ ਬੋਲੀ ਜਾਂਦੇ ਆ ਅਤੇ ਲੋਕਾਂ ਨੂੰ ਗਿਆਨ ਦੇ ਰਹੇ ਹੈਗੇ ਆ। ਆਪਣਾ ਜਿਹੜਾ ਕਹਿਆ ਕੁਛ ਹੁੰਦਾ ਨਹੀਂ। ਕਹਿੰਦੇ ਉਹ ਜਿਹੜਾ ਆਪਾਂ ਕਹਿਣਾ ਹੈਗਾ ਉਹ ਹੋਣ ਵਾਲਾ ਨਹੀਂ ਹੈ, ਕਿਉਂਕਿ ਸੱਚ ਹੀ ਨਹੀਂ ਹੈਗਾ, ਉਹ ਤਾਤ ਹੀ ਨਹੀਂ ਹੈਗਾ, ਅਤੇ ਉਹ ਝੰਕ ਹੀ ਮਾਰਨੀ ਹੈਗੀ ਆ। ਇਸ ਕਰਕੇ ਜੇ ਆਪਾਂ ਹੁਕਮ ਦੀ ਗੱਲ ਕਰਦੇ ਹਾਂ, ਨਿਰਾਕਾਰ ਸਰੂਪ ਦੀ ਗੱਲ ਕਰਦੇ ਹਾਂ, ਤਾਂ ਆਪਣੇ ਦੇ ਬਖਸ਼ਿਸ਼ ਹੋ ਸਕਦੀ ਹੈ। ਕਰਮ ਕਰੀਮ ਜੋ ਕਰ ਰਿਹਾ ਮੇਟ ਨਾ ਸਕੇ ਕੋਈ, ਕਿਉਂਕਿ ਜੋ ਹੁਕਮ ਕਰ ਰਿਹਾ ਉਹੀ ਹੁੰਦਾ ਹੈ, ਉਹਨੂੰ ਕੋਈ ਮੇਟ ਨਹੀਂ ਸਕਦਾ। ਇਸ ਕਰਕੇ ਹੁਕਮ ਅਨੁਸਾਰ ਚੱਲਣਾ, ਆਪਣੀ ਮਨ ਦੀ ਮਰਜ਼ੀ ਛੱਡਣੀ ਹੈ ਅਤੇ ਹੁਕਮ ਦੇ ਅਨੁਸਾਰ ਚੱਲਣਾ ਹੈ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਈ, ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਭਗਤ ਕਬੀਰ ਜੀ ਉਪਦੇਸ਼ ਕਰ ਰਹੇ ਹਨ ਕਿ ਜਿਹੜੀ ਰਾਮ ਦੀ ਕਸੌਟੀ ਹੈਗੀ ਆ, ਰਾਮ ਦੀ ਜਿਹੜੀ ਕਸਵੱਟੀ ਹੈਗੀ, ਉੱਥੇ ਝੂਠਾ ਨਹੀਂ ਟਿਕ ਸਕਦਾ ਹੈਗਾ। ਝੂਠਾ ਦਾ ਮਤਲਬ ਹੈ ਜੇ ਆਪਣੇ ਕੋਲ ਸੱਚ ਦਾ ਗਿਆਨ ਹੀ ਨਹੀਂ, ਗੁਰਬਾਣੀ ਦਾ ਉਪਦੇਸ਼ ਨਹੀਂ ਹੈਗਾ, ਅਤੇ ਉਹ ਦਸਮ ਦੁਆਰ ਵਿੱਚ ਟਿਕ ਨਹੀਂ ਸਕਦਾ। ਉਹਦਾ ਜਿਹੜਾ ਮਨ ਉਹ ਰੁਕ ਨਹੀਂ ਸਕਦਾ ਜਿੰਨਾ ਚਿਰ ਆਪਾਂ ਨੂੰ ਸੱਚ ਦਾ ਗਿਆਨ ਨਹੀਂ ਹੈ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ। ਰਾਮ ਦੀ ਕਸੌਟੀ ਨੂੰ ਉਹ ਸਹਿਣ ਕਰ ਸਕਦਾ ਹੈ ਜਿਹਨੇ ਆਪਣੇ ਮਨ ਵਿੱਚੋਂ ਮਾਇਆ ਦੀਆਂ ਇੱਛਾਵਾਂ ਨੂੰ ਤਿਆਗਿਆ ਹੁੰਦਾ ਹੈ। ਜੀਵਨ ਮੁਕਤ ਸੋ ਆਖੀਏ, ਮਰ ਜੀਵੇ ਮਰਿਆ। ਜਿਹੜਾ ਜਿਉਂਦੇ ਜੀ ਸੰਸਾਰ ਵੱਲੋਂ ਮਰਿਆ ਹੁੰਦਾ ਹੈ, ਭਾਵ ਮਾਇਆ ਦੀਆਂ ਇੱਛਾਵਾਂ ਨੂੰ ਤਿਆਗਿਆ ਹੁੰਦਾ ਹੈ, ਉਹ ਰਾਮ ਦੀ ਕਸਵੱਟੀ ਸਹਿੰਦਾ ਹੈਗਾ। ਹੁਣ ਜਿਹੜਾ ਝੂਠਾ ਹੈਗਾ, ਝੂਠੇ ਨੇ ਤਾਂ ਹੁਣ ਝੂਠੀਆਂ ਸਾਖੀਆਂ ਸੁਣਾਉਣੀਆਂ ਹਨ, ਅਤੇ ਉਹ ਕੱਚੀ ਬਾਣੀ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਇੱਛਾ ਪੂਰਤੀ ਦੀ ਗੱਲ ਕਰਨੀ ਹੈ, ਆਪਣੀ ਜੇਬਾਂ ਭਰਨੀਆਂ ਹਨ। ਅਤੇ ਉਹ ਕਬੀਰ ਜੀ ਕਹਿੰਦੇ ਉਹ ਰਾਮ ਦੀ ਜਿਹੜੀ ਕਸਵੱਟੀ ਸਹਿ ਨਹੀਂ ਕਰ ਸਕਦਾ। ਹੁਣ ਰਾਮ ਜਿਹੜਾ ਹੈਗਾ, ਆਪਣਾ ਮੂਲ ਜਿਹੜਾ ਹਿਰਦੇ ਵਿੱਚ ਸਾਹ ਰਹਿੰਦਾ ਉਹ ਰਾਮ ਹੈ, ਉਹਦੀ ਕਸਵੱਟੀ ਹੁਣ ਮਨ ਅੰਦਰ ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇਗਾ ਤਾਂ ਉਹ ਇਹਦੇ ਨਾਲ ਧਿਆਨ ਲਾਉਂਦਾ ਹੈ, ਤਾਂ ਦੋਨੇ ਰਿੜਕਦੇ ਹਨ। ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜੇ ਬਿਲੋਵੋ ਕੇ ਤਤ ਨ ਜਾਈ। ਹਰ ਕਾ ਬਿਲੋਵਨਾ ਮਨ ਕਾ ਵਿਚਾਰਾ, ਮਨ ਦੀ ਵਿਚਾਰ ਕਰਨ ਨੂੰ ਹੀ ਹਰ ਕਾ ਬਿਲੋਵਨਾ ਕਿਹਾ ਗਿਆ। ਹੁਣ ਹਰ ਕਾ ਬਿਲੋਵਨਾ ਜਿਹੜਾ ਉਹ
ਇੱਥੇ ਰਾਮ ਦੀ ਕਸਵੱਟੀ ਕਹਿਤੀ ਹੈਗੀ ਆ। ਉਹ ਕਸਵੱਟੀ ਤਾਂ ਉਹਦੇ 'ਤੇ ਲੱਗੂਗੀ ਜੇ ਆਪਾਂ ਅੰਦਰ ਸੱਚ ਦੇ ਗਿਆਨ ਦੀ ਵਿਚਾਰ ਕਰਾਂਗੇ, ਫਿਰ ਉਹ ਦੱਸੇਗਾ ਕਿ ਇਹ ਠੀਕ ਹੈ ਕਿ ਨਹੀਂ ਹੈ ਠੀਕ। ਪਰ ਜੇ ਆਪਾਂ ਤਾਂ ਸਾਖੀਆਂ ਹੀ ਪੜ੍ਹ ਰਹੇ ਹੈਗੇ ਹਾਂ, ਹੋਰ ਝੂਠੀਆਂ ਕਿਤਾਬਾਂ ਹੀ ਪੜ੍ਹ ਰਹੇ ਹਾਂ, ਉਹਦੇ ਵਿੱਚ ਉਹ ਤੱਤ ਨਹੀਂ ਹੁੰਦਾ, ਉਹਦੇ ਵਿੱਚ ਉਹ ਸੱਚ ਦਾ ਗਿਆਨ ਨਹੀਂ ਮਿਲਦਾ ਹੈਗਾ। ਕਬੀਰ ਊਜਲ ਪੈਰੇ ਕਾਪਰੇ, ਪਾਨ ਸੁਪਾਰੀ ਖਾਹੇ, ਏਕ ਸਹਰ ਕੇ ਨਾਮ ਬਿਨ ਬਾਧੇ ਜੰਪੁਰ ਜਾਹੇ। ਬੜੇ ਚਿੱਟੇ ਕੱਪੜੇ ਪਾਏ ਹੋਏ ਹੈਗੇ ਆ, ਪਾਨ ਸੁਪਾਰੀ ਵੀ ਖਾਂਦੇ ਹੈਗੇ ਜਿਹੜੇ ਆ ਬੜੇ ਵੱਡੇ ਪੰਡਤ ਪਹਿਲਾਂ ਜਿਹੜੇ ਉਹ ਹੁੰਦੇ ਸੀ। ਤਾਂ ਵਿੱਚ ਹੀ ਜਿਵੇਂ ਆ ਹੁਣ ਕਈ ਜਗ੍ਹਾ 'ਤੇ ਤੁਸੀਂ ਦੇਖਿਆ ਹੋਊਗਾ ਕੋਈ ਬੀੜੀਆਂ ਸਿਗਰਟਾਂ ਪੀਂਦੇ, ਉੱਦਾਂ ਉਹ ਪਾਨ ਸੁਪਾਰੀ ਖਾਂਦੇ ਸੀਗੇ। ਪਾਨ ਸੁਪਾਰੀ ਖਾਤੀਆਂ ਮੁੱਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਕਹਿੰਦੇ ਪਾਨ ਸੁਪਾਰੀ ਖਾਧੀਆਂ ਅਤੇ ਮੁੱਖ 'ਤੇ ਬੀੜੀਆਂ ਲਾਈਆਂ ਹੋਈਆਂ ਹਨ ਅਤੇ ਹਰ ਨੂੰ ਕਦੇ ਉਹ ਨਹੀਂ ਚੇਤਿਆ ਨਹੀਂ, ਹਰ ਨੂੰ ਕਦੀ ਸਮਝ ਦਾ ਯਤਨ ਨਹੀਂ ਕੀਤਾ। ਉਹ ਜਿਹੜਾ ਜਮ ਹੈਗਾ ਫਿਰ ਉਹਨਾਂ 'ਤੇ ਜਿਹੜਾ ਹੁਕਮ ਦੇ ਅਨੁਸਾਰ ਉਹ ਪਕੜ ਕੇ ਉਹਨਾਂ ਨੂੰ ਲੈ ਜਾਂਦਾ ਹੈਗਾ। ਜਿਹੜੇ ਸੱਚ ਦਾ ਗਿਆਨ ਨਹੀਂ ਲੈਂਦੇ ਹੈਗੇ ਅਤੇ ਬਾਹਰ ਮੁਖੀ ਧਿਆਨ ਹੈਗਾ ਤਾਂ ਉਹ ਤਾਂ ਫਿਰ ਜਮ ਦੇ ਲਈ ਉਹ ਬੱਕਰੇ ਹੀ ਹੈਗੇ, ਉਹ ਤਾਂ ਫਿਰ ਕੱਟੇ ਹੀ ਜਾਣੇ ਹੈਗੇ ਆ। ਇਸੇ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਵੀ ਉੱਪਰੋਂ ਚਿੱਟੇ ਕੱਪੜੇ ਪਾਏ ਹੈਗੇ ਆ ਅਤੇ ਪਾਨ ਸੁਪਾਰੀ ਖਾਂਦੇ ਹੈਗੇ ਆ ਅਤੇ ਏਕ ਸਰ ਕੇ ਨਾਮ ਬਿਨ ਬਾਧੇ ਜੰਪੁਰ ਜਾਏ। ਇੱਕ ਦਾ ਸੱਚ ਦਾ ਗਿਆਨ ਤਾਂ ਲੈਂਦੇ ਨਹੀਂ ਹੈਗੇ, ਇਸ ਕਰਕੇ ਉਹ ਬੰਨੇ ਜਾਣਗੇ, ਬੰਨ੍ਹ ਕੇ ਉਹਨਾਂ ਨੂੰ ਲੈ ਜਾਊਗੇ ਜੰਪੁਰ ਅਤੇ ਬਾਅਦ ਵਿੱਚ ਫਿਰ ਨਵਾਂ ਜਨਮ ਹੁਕਮ ਅਨੁਸਾਰ ਫਿਰ ਅੱਗੇ ਉਹਨਾਂ ਨੂੰ ਸਰੀਰ ਮਿਲ ਜਾਏਗਾ। ਜੰਪੁਰ ਜਾਣ ਦਾ ਮਤਲਬ ਜਮ ਕੌਣ ਹੈਗਾ? ਹੁਣ ਜਿਹੜੇ ਇਹ ਭਰਮ ਦਾ ਗਿਆਨ ਫੈਲਾ ਰਹੇ ਇਹ ਜਮ ਕੇ ਦੂਤ ਹੈਗੇ ਆ, ਜਿਹੜੇ ਆ ਸੰਤ ਝੂਠੀਆਂ ਇੱਛਾਵਾਂ ਦੀ ਪੂਰਤੀ ਦੀ ਗੱਲ ਕਰਦੇ, ਇਹ ਜਮ ਕੇ ਦੂਤ ਹੈਗੇ ਆ। ਅਤੇ ਜਿਹੜੇ ਇਹਨਾਂ ਦੀ ਗੱਲ ਮੰਨਦੇ ਹੈਗੇ ਉਹਨਾਂ ਨੂੰ ਜਮ ਨੇ ਤਾਂ ਫਿਰ ਨਿਗਾਹ ਉਹਨਾਂ 'ਤੇ ਰੱਖਣੀ ਹੈਗੀ, ਕਿਉਂਕਿ ਜੋ ਕੁਛ ਵੀ ਕਿਸੇ ਦੇ ਹਿੱਸੇ ਆਉਣਾ ਹੈਗਾ ਉਹ ਪਰਮੇਸ਼ਰ ਦੇ ਭਾਣੇ ਵਿੱਚ ਹੁੰਦਾ ਹੈ। ਸਰਬ ਨਿਧਾਨ 10 ਅਸ ਸਿਧਾਨ ਠਾਕਰ ਕਲ ਧਰਿਆ। ਸਾਰੀਆਂ ਜਿਹੜੀਆਂ ਖਜ਼ਾਨੇ ਹੈਗੇ ਉਹ ਹੁਕਮ ਦੇ ਹੱਥ ਵਿੱਚ ਹੈਗੇ ਆ, ਜਿਹਨੂੰ ਮਿਲਣੇ ਉਹਨੂੰ ਮਿਲਦੇ ਹੈਗੇ। ਬਾਕੀ ਆਪਾਂ ਜਦੋਂ ਇਸ ਤਰ੍ਹਾਂ ਕੋਈ ਉਪਾਅ ਕਰਦੇ ਹਾਂ ਤਾਂ ਉਹਦੇ ਨਾਲ ਸਗ ਕੇ ਲਿਖਾ ਲੈਂਦੇ ਹਾਂ ਅਤੇ ਇਸ ਕਰਕੇ ਅੰਦਰ ਭਰਮ ਪੈਦਾ ਹੋ ਜਾਂਦਾ ਕਿ ਮੇਰੇ ਇਹ ਕਰਨ ਨਾਲ ਸ਼ਾਇਦ ਇਹ ਹੋ ਗਿਆ, ਅਤੇ ਉਹ ਜਿਹੜੀ ਮਨੌਤ ਆ ਉਹੀ ਫਿਰ ਜੰਮ ਦੀ ਗਰਾਹੀ ਬਣਦੀ ਹੈਗੀ ਆ। ਕਬੀਰ ਬੇੜਾ ਜਰਜਰਾ ਫੂਟੇ 6000, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਭਗਤ ਕਬੀਰ ਜੀ ਜਿਹੜੇ ਪਹਿਲੇ ਬੇੜੇ ਵਿੱਚ ਚੜ੍ਹ ਗਏ ਸੀਗੇ ਉਹਦੀ ਗੱਲ ਕਰਦੇ, ਕਹਿੰਦੇ ਹਮਰੇ ਕੁਲ ਕੌਨੇ ਰਾਮ ਕਹਿਓ, ਜਬ ਕੀ ਮਾਲਾ ਲਈ ਨਿਪੂਤੇ ਤਬ ਤੇ ਸੁੱਖ ਨਾ ਪਇਓ ਰਹਾਓ। ਹੁਣ ਪਹਿਲੀ ਕੁੱਲ ਜਿਹੜੀ ਜਿੱਥੇ ਭਗਤ ਕਬੀਰ ਜੀ ਨੂੰ ਭੁੱਖੇ ਭਗਤ ਨਾ ਕੀਜੇ, ਜੇ ਮਾਲਾ ਆਪਣੀ ਲੀਜੇ, ਹਮਰੇ ਕੁਲ ਕੌਨੇ ਰਾਮ ਕੇ। ਹੁਣ ਉਹ ਪਹਿਲੀ ਕੁੱਲ ਦੀ ਗੱਲ ਕਰਦੇ ਆ ਜਿੱਥੇ ਉਹਨਾਂ ਦੀ ਜਿਹੜੀ ਬੁੱਧੀ ਪਹਿਲੀ ਕਰੂਪ ਕੁਜਾਤਕ ਰੱਖਣੀ ਜਿੱਥੋਂ ਮਿਲੀ ਸੀ। ਕਹਿੰਦੇ ਉਸ ਕੁੱਲ ਵਿੱਚ ਕਿਹਨੇ ਰਾਮ ਬਾਰੇ ਜਾਣਕਾਰੀ ਦਿੱਤੀ ਹੈ? ਜਬ ਕੀ ਮਾਲਾ ਲਈ, ਕਹਿੰਦੇ ਜਦੋਂ ਦੀ ਮਾਲਾ ਇਹ ਨਿਪੂਤਾ ਹੈਗਾ ਸਹੀ ਪੂਤ ਨਹੀਂ, ਸਪੂਤ ਨਹੀਂ, ਨਿਪੂਤਾ ਹੈਗਾ ਜਿਹੜਾ ਬਾਹਰ ਮੁਖੀ ਧਿਆਨ ਹੈ ਮਾਲਾ ਫੇਰਦਾ ਹੈਗਾ ਉਹਨੂੰ ਨਿਪੂਤਾ ਗਿਆ। ਤਬ ਤੇ ਸੁੱਖ ਨਾ ਪਿਆ, ਕਹਿੰਦੇ ਜਦੋਂ ਦੀ ਮਾਲਾ ਹੱਥ ਵਿੱਚ ਲਈ ਹੈਗੀ ਆ ਬੁੱਧੀ ਕਹਿ ਰਹੀ ਆ ਉਦੋਂ ਦਾ ਇਹਨੂੰ ਸੁੱਖ ਨਹੀਂ ਮਿਲਿਆ ਹੈਗਾ, ਕਿਉਂਕਿ ਉਹ ਜਿਹੜਾ ਰਸਤਾ ਹੀ ਗਲਤ ਹੈਗਾ। ਹੁਣ ਇੱਥੇ ਉਹੀ ਗੱਲ ਕਰਦੇ ਹਨ ਕਿ ਕਬੀਰ ਬੇੜਾ ਜਰਜਰਾ, ਉਹ ਬੇੜਾ ਜਿਹੜਾ ਜਰਜਰਾ ਸੀਗਾ ਉਹਦੇ ਵਿੱਚ ਹਜ਼ਾਰਾਂ ਹੀ ਛੇਕ ਸੀ। ਜਿਹੜਾ ਬੇੜਾ ਹੈਗਾ ਉਹ ਸਮੁੰਦਰ ਵਿੱਚ ਚੱਲਣ ਵਾਲੀ ਇੱਕ ਜਿਵੇਂ ਸ਼ਿਪ ਕਹਿ ਲਓ, ਦੇਸੀ ਤਰੀਕੇ ਨਾਲ ਜਿਹੜਾ ਬਣਾਇਆ ਹੁੰਦਾ ਸੀ ਉਹਨੂੰ ਬੇੜਾ ਕਹਿੰਦੇ ਸੀ। ਉਹ ਜਰਜਰਾ ਮਤਲਬ ਜੰਗ ਵਾਲਾ ਹੋ ਗਿਆ ਅਤੇ ਉੱਥੇ ਹਜ਼ਾਰਾਂ ਹੀ ਛੇਕ ਹੈਗੇ ਆ। ਹਰੂਏ ਤਿਰ ਗਏ, ਜਿਹੜੇ ਹਲਕੇ ਸੀ ਉਹ ਤਾਂ ਤਰ ਜਾਂਦੇ ਹੈਗੇ, ਪਰ ਜਿਹੜੇ ਡੁੱਬੇ ਆ ਕਿਉਂਕਿ ਉਹਨਾਂ ਦੇ ਵਿੱਚ ਹਉਮੈ ਮੋਹ ਭਰਮ ਦਾ ਭਾਰ ਹੁੰਦਾ ਅਤੇ ਉਹ ਡੁੱਬ ਜਾਂਦੇ ਹਨ। ਹੁਣ ਜਦੋਂ ਕਬੀਰ ਜੀ ਇਸ ਬੇੜੇ ਵਿੱਚ ਚੜ੍ਹ ਗਏ, ਹੁਣ ਜਿਹੜਾ ਸਨਾਤਨ ਮਤ ਵਾਲਾ ਬੇੜਾ ਸੀਗਾ, ਅਗਿਆਨਤਾ ਵਾਲਾ ਬੇੜਾ ਸੀ, ਤਾਂ ਉਹਦੇ ਵਿੱਚ ਹਜ਼ਾਰਾਂ ਹੀ ਛੇਕ ਸੀ। ਜੇ ਡਾਲੀ ਪਗ ਧਰੋ ਸੋਈ ਮੁਰ ਜਾਏ, ਵੀ ਜਿਹੜੀ ਡਾਲੀ 'ਤੇ ਜਿਹੜਾ ਗਿਆਨ ਤੋਂ ਹੁਣ ਅੱਗੇ ਕਦਮ ਧਰਦੇ ਹੈਗੇ ਆ ਅਤੇ ਬਾਅਦ ਵਿੱਚ ਫਿਰ ਉਹ ਮੁੜ ਕੇ ਮਾਇਆ ਦੇ ਨਾਲ ਜੋੜਦੀ। ਪਹਿਲਾਂ ਬੜਾ ਕਹਿੰਦੇ ਪਏ ਆਪਾਂ ਨੂੰ ਇਮਾਨਦਾਰ ਬਣਨਾ ਚਾਹੀਦਾ, ਇਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ ਹੈਗਾ, ਸੱਚ 'ਤੇ ਚੱਲਣਾ ਚਾਹੀਦਾ, ਬਾਅਦ ਵਿੱਚ ਫਿਰ ਸਾਖੀਆਂ ਨਾਲ ਹੀ ਜੋੜ ਦਿੰਦੇ ਹਨ, ਫਿਰ ਇੱਛਾ ਪੂਰਤੀ ਦੀ ਗੱਲ ਕਰਦੇ ਹਨ ਅਤੇ ਇਸ ਤਰ੍ਹਾਂ ਫਿਰ ਉਹ ਪਹਿਲਾਂ ਵਾਲੀ ਮੱਤ ਨਾਲ ਜੋੜ ਦਿੰਦੇ ਹਨ। ਜਿਹੜੇ ਆਪਣੇ ਕੋਲ ਗਿਆਨ ਹੈਗਾ, ਜੇ ਉਹਦੇ ਵਿੱਚ ਪੂਰਾ ਗਿਆਨ ਨਹੀਂ ਹੈ, ਜੇ ਆਪਣੇ ਅੰਦਰ ਅਗਿਆਨਤਾ ਹੈ, ਤਾਂ ਦੂਸਰਾ ਜਿਹੜਾ ਫਿਰ ਆਪਣੇ 'ਤੇ ਜਦੋਂ ਕੋਈ ਤਰਕ ਕਰਦਾ ਹੈ, ਕੋਈ ਦਲੀਲ ਨਾਲ ਆਪਾਂ ਉਹਨੂੰ ਸੱਚ ਸਾਬਤ ਨਹੀਂ ਕਰ ਸਕਦੇ, ਤਾਂ ਆਪਣੇ ਅੰਦਰ ਛੇਕ ਹੋ ਜਾਂਦਾ ਹੈਗਾ। ਝੂਠੀਆਂ ਕਹਾਣੀਆਂ ਬਣਾਈਆਂ ਕਿ ਬਾਬਾ ਦੀਪ ਸਿੰਘ ਜੀ ਨੇ ਉਹ ਜਦੋਂ ਆਪਣਾ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ ਸੀ ਤਾਂ ਸਿਰ ਕੱਟੇ ਅਤੇ ਉਹਨਾਂ ਨੇ ਖੰਡਾ ਵਾਹਿਆ ਸੀਗਾ। ਹੁਣ ਜਦੋਂ ਇਹਨੂੰ ਤੁਸੀਂ ਦੇਖਦੇ ਹਾਂ ਗੁਰਬਾਣੀ ਦੀ ਰੌਸ਼ਨੀ ਵਿੱਚ
ਤਾਂ ਫਿਰ ਪਤਾ ਲੱਗਦਾ ਹੈ ਕਿ ਜਿਹੜਾ ਬਾਬਾ ਦੀਪ ਸਿੰਘ ਨੇ ਲਕੀਰ ਵਾਈ ਸੀ, ਉਹਨਾਂ ਨੇ ਚਾਉ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੇ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਗੁਰਬਾਣੀ ਵਿੱਚ ਸਪਸ਼ਟ ਹੈਗਾ ਕਿ ਜੇ ਤੇਰੇ ਅੰਦਰ ਸੱਚ ਨੂੰ ਸਮਝਣ ਦਾ ਚਾਅ ਹੈਗਾ ਤੇ ਫਿਰ ਸਿਰ ਤਲੀ ਤੇ ਧਰ ਕੇ ਮੇਰੇ ਰਸਤੇ ਤੇ ਚੱਲ। ਤੇ ਹੁਣ ਜੇ ਕਿਸੇ ਦਾ ਸਿਰ ਕੱਟ ਦਿੱਤਾ ਜਾਵੇ ਤਾਂ ਫਿਰ ਉਹ ਰਸਤੇ 'ਤੇ ਕਿਵੇਂ ਚੱਲ ਸਕਦਾ ਹੈ, ਉਹ ਮਾਰਗ ਦੀ ਸਮਝ ਕਿਵੇਂ ਲੈ ਸਕਦਾ ਹੈ। ਇਤ ਮਾਰਗ ਪੈਰ, ਇਸ ਮਾਰਗ 'ਤੇ ਜੇ ਪੈਰ ਧਰ ਲਈਏ, ਸਿਰ ਦੀਜੇ ਕਾਣ ਨਾ ਖੀਜੇ, ਕਹਿੰਦੇ ਸਿਰ ਦੇ ਦੇਣਾ ਚਾਹੀਦਾ, ਕਾਣ ਨਹੀਂ ਕਰਨੀ ਚਾਹੀਦੀ, ਆਨਾਕਾਨੀ ਨਹੀਂ ਕਰਨੀ ਚਾਹੀਦੀ ਕਿ ਮੈਂ ਕੰਮ ਨਹੀਂ ਕਰ ਸਕਦਾ। ਹੁਣ ਅਸਲ ਵਿੱਚ ਬਾਬਾ ਦੀਪ ਸਿੰਘ ਦਾ ਜਿਹੜਾ ਸਿਰ ਦੇਣ ਦੀ ਗੱਲ ਹੈਗੀ ਆ, ਉਹ ਅਸਲ ਵਿੱਚ ਕਹਾਣੀ ਤਾਂ ਇਹ ਸੀ ਕਿ ਜਿਹਦੇ ਅੰਦਰ ਪ੍ਰੇਮ, ਸੱਚ ਦੇ ਲਈ ਪ੍ਰੇਮ ਹੈਗਾ, ਉਹਨਾਂ ਨੇ ਕਿਹਾ ਸੀਗਾ, ਲਕੀਰ ਕੱਢੀ ਸੀ ਵੀ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਵਿੱਚ ਜੋ ਵੀ ਹੋ ਰਿਹਾ ਸੀ ਉਹਨੂੰ ਬੰਦ ਕਰਾਉਣਾ ਹੈ, ਆਹ ਲਕੀਰ ਵਾ ਦਿੱਤੀ ਹੈ। ਉਹ ਸਮਝੋ ਕਿ ਉਹਨਾਂ ਨੇ ਆਪਣਾ ਸਿਰ ਦੇ ਦਿੱਤਾ ਹੈ, ਕਿਉਂਕਿ ਇੱਥੋਂ ਦੁਬਾਰਾ ਮੁੜ ਕੇ ਆਉਣ ਦੇ ਕੋਈ ਚਾਂਸ ਨਹੀਂ ਹੈ। ਪਰ ਉਹਦਾ ਮਤਲਬ ਇਹ ਨਹੀਂ ਸੀਗਾ ਕਿ ਉਹ ਬਿਨਾਂ ਸਿਰ ਤੋਂ ਲੜੇ ਹੈਗੇ, ਕਿਉਂਕਿ ਇੱਥੇ ਗੁਰਬਾਣੀ ਦੀ ਪੰਕਤੀ ਦਾ ਆਪਾਂ ਵਿਰੋਧ ਕਰ ਦਿੰਦੇ ਹਾਂ ਜੇ ਆਪਾਂ ਇਹ ਅਰਥ ਲਈਏ। ਹੁਣ ਇੱਥੇ ਜੇ ਅਰਥ ਲੈ ਲਈਏ ਕਿ ਸਿਰ ਤਲੀ 'ਤੇ ਰੱਖ ਕੇ ਸੱਚ ਦੇ ਰਸਤੇ 'ਤੇ ਚੱਲਿਆ ਜਾ ਸਕਦਾ, ਇਹ ਤਾਂ ਪੋਸੀਬਲ ਹੀ ਨਹੀਂ ਹੈਗੀ। ਇਸ ਤਰ੍ਹਾਂ ਜਿਹੜੇ ਝੂਠੇ ਹੁੰਦੇ ਆ ਉਹ ਕੁਛ ਕਹਾਣੀਆਂ ਬਣਾ ਲੈਂਦੇ ਹੈਗੇ ਆ। ਅਤੇ ਜੇ ਹੁਣ ਸਿਰ ਧਰ ਤਲੀ ਦਾ ਮਤਲਬ ਗਾ ਆਪਣਾ ਜਿਹੜਾ ਮਨ ਹੈਗਾ, ਉਹਦੀ ਜਿਹੜੀ ਮਨੌਤ ਹੈਗੀ ਆ, ਉਹਨੂੰ ਗੁਰੂ ਨੂੰ ਮਨ ਵੇਚੇ ਸਤਿਗੁਰ ਕੇ ਪਾਸ, ਉਹਨੂੰ ਵੇਚਣਾ ਹੈਗਾ। ਜੇ ਆਪਾਂ ਮਨ ਨੇ ਅਗਿਆਨਤਾ ਛੱਡ ਦਿੱਤੀ ਤਾਂ ਆਪਣਾ ਸਿਰ ਵੇਚਿਆ ਹੋਇਆ ਹੈਗਾ ਗੁਰੂ ਦੇ ਅੱਗੇ। ਇਹ ਕਾਰਨ ਨੂੰ ਕਿਹਾ ਸੀਗਾ। ਪਰ ਜਿਹੜੇ ਝੂਠੇ ਹੁੰਦੇ ਉਹ ਹੋਰੇ ਕਹਾਣੀਆਂ ਬਣਾ ਦਿੰਦੇ, ਕਿਉਂਕਿ ਉਹਨੇ ਸੱਚ ਦੀ ਗੱਲ ਤਾਂ ਕਰਨੀ ਨਹੀਂ ਹੁੰਦੀ ਹੈਗੀ, ਸੱਚ 'ਤੇ ਚੱਲਣ ਦੀ ਤਾਂ ਉਹਨੇ ਜਾਣਕਾਰੀ ਦੇਣੀ ਨਹੀਂ ਹੁੰਦੀ ਹੈ। ਇਸ ਕਰਕੇ ਉਹ ਉਹਦਾ ਕੁਛ ਹੋਰ ਹੀ ਬਣਾ ਦਿੰਦੇ ਹਨ। ਕਿਉਂਕਿ ਇਹ ਜਿਹੜਾ ਬੇੜਾ ਹੈਗਾ ਹੈ ਨਾ, ਇਹ ਜਰਜਰਾ ਕਿਉਂ ਹੈਗਾ, ਇਹ ਆਪਣਾ ਬੇੜਾ ਵੀ ਇਹਨਾਂ ਨੇ ਜਰਜਰਾ ਬਣਾ ਦਿੱਤਾ। ਇਸ ਤਰ੍ਹਾਂ ਇਹ ਜਿਹੜੀ ਝੂਠੀਆਂ ਕਹਾਣੀਆਂ ਸੀਗੀਆਂ ਨਾ, ਉਹ ਕਹਾਣੀਆਂ ਨੂੰ ਇੱਧਰ ਆਪਣੇ ਬਾਬਾ ਦੀਪ ਸਿੰਘ ਨਾਲ ਜੋੜਦਾ, ਜਦ ਕਿ ਇਹ ਜਿਹੜੀ ਕਹਾਣੀ ਹੈਗੀ ਆ 10ਵੇਂ ਗ੍ਰੰਥ ਵਿੱਚ ਆਉਂਦੀ ਹੈਗੀ ਆ। ਖੜਗ ਸਿੰਘ ਨਾਂ ਦਾ ਇੱਕ ਬੰਦਾ ਸੀ ਜਿਹੜਾ ਜਰਾਸੰਧ ਦੀ ਫੌਜ ਦੇ ਵਿੱਚੋਂ ਲੜਿਆ ਸੀ ਔਰ ਸ਼੍ਰੀ ਕ੍ਰਿਸ਼ਨ ਨਾਲ ਉਹ ਲੜਿਆ ਸੀ ਅਤੇ ਸ਼੍ਰੀ ਕ੍ਰਿਸ਼ਨ ਨੂੰ ਉਹਨੇ ਪਰਾਜਿਤ ਕੀਤਾ ਸੀ। ਉਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਉਹ ਬਿਨਾਂ ਸਿਰ ਤੋਂ ਲੜਦਾ ਸੀ। ਗੱਲ ਉੱਥੇ ਵੀ ਇਹੋ ਹੀ ਸੀਗੀ ਕਿ ਬਿਨਾਂ ਸਿਰ ਤੋਂ ਲੜਨ ਦਾ ਮਤਲਬ ਆਪਣਾ ਹੰਕਾਰ ਛੱਡ ਕੇ ਸੱਚ 'ਤੇ ਪਹਿਰਾ ਦੇਣ ਨੂੰ ਬਿਨਾਂ ਸਿਰ ਤੋਂ ਲੜਨਾ ਕਿਹਾ ਹੈਗਾ। ਪਰ ਜਦੋਂ ਆਪਾਂ ਸਿਰ ਵੱਢ ਕੇ ਦੇਣ ਦੀ ਗੱਲ ਕਰ ਦਿੰਦੇ ਹਾਂ ਤਾਂ ਉਦੋਂ ਇਹ ਜਿਹੜੇ ਅਰਥਾਂ ਦੇ ਅਨਰਥ ਹੋ ਜਾਂਦੇ ਹਨ। ਅਤੇ ਇਸ ਤਰ੍ਹਾਂ ਫਿਰ ਉਹ ਜੇ ਹੁਣ ਆਪਣੇ 'ਤੇ ਕੋਈ ਇਹ ਤੀਰ ਮਾਰੂਗਾ ਤਾਂ ਆਪਣਾ ਬੇੜਾ ਇਹ ਜਰਜਰਾ ਹੈਗਾ, ਇਹ ਆਪਣੇ ਬੇੜੇ ਵਿੱਚ ਛੇਕ ਹੋ ਜਾਊਗਾ। ਅਤੇ ਛੇਕ ਤੋਂ ਬਚਾਉਣ ਦੇ ਲਈ ਆਪਾਂ ਨੂੰ ਸੱਚ ਦਾ ਗਿਆਨ ਲੈਣ ਦੀ ਲੋੜ ਹੁੰਦੀ ਹੈ। ਹੁਣ ਜਿਹਨੂੰ ਸੱਚ ਦਾ ਗਿਆਨ ਹੋਵੇ ਉਹਨੂੰ ਕੌਣ ਇੱਦਾਂ ਦੇ ਭਰਮ ਭੁਲੇਖੇ ਦੇ ਵਿੱਚ ਪਾ ਸਕਦਾ ਵੀ ਇੱਦਾਂ ਹੋਇਆ ਸੀ ਕਿ ਨਹੀਂ ਇੱਦਾਂ ਹੋਈ ਸੀਗੀ। ਜਿਸ ਬੇੜੇ ਵਿੱਚ ਭਗਤ ਕਬੀਰ ਜੀ ਚੜ੍ਹੇ ਸੀ ਉਹਦੇ ਵਿੱਚ ਹਜ਼ਾਰਾਂ ਛੇਕ ਸੀ, ਹਜ਼ਾਰਾਂ ਹੀ ਉੱਤੇ ਤਰਕ ਹੁੰਦੇ ਸੀ। ਜਿਵੇਂ ਮੂਰਤੀ ਪੂਜਾ ਦਾ ਵੀ ਹੈਗਾ, ਉਹ ਵੀ ਤਰਕ ਉੱਤੇ ਹੋਣਾ ਹੀ ਹੋਣਾ ਕਿ ਮੂਰਤੀ ਵਿੱਚ ਰੱਬ ਥੋੜ੍ਹਾ ਹੁੰਦਾ ਹੈਗਾ। ਜਦੋਂ ਆਪਾਂ ਕਹਿੰਦੇ ਕਣ ਕਣ ਵਿੱਚ ਭਗਵਾਨ ਹੈ ਤਾਂ ਇਹਦਾ ਮਤਲਬ ਫਿਰ ਤਾਂ ਉਹ ਮੂਰਤੀ ਵਿੱਚ ਵੀ ਹੈਗਾ। ਕਣ ਕਣ ਦਾ ਮਤਲਬ ਹੈਗਾ ਹਿਰਦਾ ਜਿਹੜਾ ਹੈਗਾ, ਹਰੇਕ ਦੇ ਹਿਰਦੇ ਵਿੱਚ ਜਿਹੜਾ ਆਕਾਸ਼ ਹੈ ਉਹਦੇ ਵਿੱਚ ਜਿਹੜਾ ਭਗਵਾਨ ਹੈਗਾ। ਹੋਰ ਕਣ ਕਣ ਵਿੱਚ ਫਿਰ ਜੇ ਕਣ ਕਣ ਵਿੱਚ ਹਰੇਕ ਕਿਣਕੇ ਵਿੱਚ ਮੰਨਦੇ ਹੈਗੇ ਸਿੱਖ ਜਿਹੜੇ ਅੱਜ, ਕਿਉਂਕਿ ਹਿੰਦੂ ਮਤ ਤੋਂ ਪ੍ਰਭਾਵਿਤ ਹੈਗੇ, ਉਹ ਕਣ ਕਣ ਵਿੱਚ ਭਗਵਾਨ ਮੰਨਦੇ। ਜੇ ਕਣ ਕਣ ਵਿੱਚ ਭਗਵਾਨ ਹੈ ਫਿਰ ਉਹ ਮੂਰਤੀ ਵਿੱਚ ਵੀ ਹੈਗਾ। ਅਤੇ ਮੂਰਤੀ ਪੂਜਾ ਨੂੰ ਆਪਾਂ ਫਿਰ ਉਹ ਸਹੀ ਕਹਿ ਰਹੇ ਹਾਂ ਜੇ ਆਪਾਂ ਇੱਦਾਂ ਕਹਿੰਦੇ ਹਾਂ। ਇਸ ਕਰਕੇ ਜਿਹੜੇ ਛੇਕ ਹੁੰਦੇ ਹੈਗੇ ਨਾ ਆਪਣੇ ਅੰਦਰ, ਜਿਹੜੀ ਅਗਿਆਨਤਾ ਉਹ ਛੇਕ ਹੈਗੀ। ਇਸ ਤਰ੍ਹਾਂ ਕਬੀਰ ਜੀ ਇਸ ਬੇੜੇ ਵਿੱਚ ਚੜ੍ਹ ਗਏ, ਮਾਲਾ ਫੜਾ ਦਿੱਤੀ ਸੀ ਉਹਨਾਂ ਨੂੰ ਅਤੇ ਉਹ ਮਾਲਾ ਫੇਰਨ ਲੱਗ ਗਏ, ਕਿਉਂਕਿ ਹਰੂਏ ਤਿਰ ਗਏ। ਹੁਣ ਜਿਹਨਾਂ ਨੇ ਹੰਕਾਰ ਛੱਡਿਆ ਹੁੰਦਾ ਉਹ ਤਰਦੇ ਹੈਗੇ, ਪਰ ਜਿਹਨਾਂ ਨੇ ਸਰੀਰ ਤਾਂ ਛੱਡਿਆ ਨਹੀਂ ਤਾਂ ਖਾਲੀ ਮਾਲਾ ਹੀ ਫੇਰਦੇ ਆ ਅਤੇ ਉਹਨਾਂ ਦੇ ਸਿਰ 'ਤੇ ਤਾਂ ਹਉਮੈ ਮੋਹ ਭਰਮ ਭਾਰ ਹੁੰਦਾ ਹੈ, ਉਹਨਾਂ ਨੇ ਤਾਂ ਡੁੱਬਣਾ ਹੀ ਡੁੱਬਣਾ ਹੁੰਦਾ ਹੈ। ਕਬੀਰ ਹਾਡ ਜਰੇ ਜਿਉਂ ਲਾਕਰੀ, ਕੇਸ ਜਰੇ ਜਿਉਂ ਘਾਸ, ਇਹ ਜਗ ਜਰਤਾ ਦੇਖ ਕੈ ਭੈਓ ਕਬੀਰ ਅਦਾਸ। ਭਗਤ ਕਬੀਰ ਜੀ ਕਹਿ ਰਹੇ ਹਨ, ਕੋਈ ਜਲਦਾ ਹੋਊਗਾ ਮੁਰਦਾ ਉਹਦੇ ਵੱਲ ਦੇਖ ਕੇ ਕਹਿ ਰਹੇ ਹਨ ਕਿ ਜਿਹੜੇ ਹੱਡ ਹੈਗੇ ਆ ਜਿਵੇਂ ਲੱਕੜੀ ਜਲਦੀ ਹੁੰਦੀ ਇੱਦਾਂ ਜਲੀ ਆ, ਅਤੇ ਜਿਹੜੇ ਕੇਸ ਹੈਗੇ ਆ ਜਿਵੇਂ ਘਾਹ ਜਲਦਾ ਹੁੰਦਾ ਹੈਗਾ। ਕੇਸਾਂ ਨੂੰ ਤਾਂ ਅੱਗ ਜਦੋਂ ਪੈਂਦੀ ਇੱਕਦਮ ਸਕਿੰਟਾਂ ਵਿੱਚ ਇੱਕਦਮ ਜਲ ਜਾਂਦੇ ਹਨ। ਹੁਣ ਕਹਿੰਦੇ ਇਹ ਜਗ ਜਰਤਾ ਦੇਖ ਕੇ ਭੈਓ ਕਬੀਰ ਅਦਾਸ। ਭਗਤ ਕਬੀਰ ਜੀ ਕਹਿੰਦੇ ਅਸੀਂ ਜਦੋਂ ਜੱਗ ਨੂੰ ਜਲਦਾ ਦੇਖਿਆ ਇਸ ਤਰ੍ਹਾਂ ਤਾਂ ਸਾਡਾ ਮਨ, ਅਸੀਂ ਉਦਾਸ ਹੋ ਗਏ, ਕਿਉਂਕਿ ਇਹ ਸੱਚਾਈ ਹੈ ਸੰਸਾਰ ਦੀ, ਇੱਥੇ ਸਦਾ ਕਿਸੇ ਨੇ ਰਹਿਣਾ ਨਹੀਂ ਹੈਗਾ। ਅਤੇ ਇਸ ਕਰਕੇ ਜਿੰਨਾ ਜਲਦੀ ਹੋ ਸਕੇ ਸੱਚ ਦੇ ਲੜ ਲੱਗਣਾ ਚਾਹੀਦਾ, ਹੁਕਮ ਵਿੱਚ ਚੱਲਣਾ ਚਾਹੀਦਾ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਚਾਹੀਦਾ ਹੈ। ਕਬੀਰ ਗਰਭ ਨਾ ਕੀਜੀਏ, ਚਾਮ ਲਪੇਟੇ ਹਾੜ,
ਹੈਬਰ ਉੱਪਰ ਛਤਰ ਤਰ ਤੇ ਪੁੰਨ ਧਰਨੀ ਗਾੜ। ਹੁਣ ਇੱਥੇ ਧਰਤੀ ਵਿੱਚ ਗੱਡਣ ਦੀ ਗੱਲ ਕੀਤੀ ਹੈ ਮੁਰਦੇ ਨੂੰ। ਹੁਣ ਇਹਦਾ ਮਤਲਬ ਕੋਈ ਮੁਸਲਮਾਨ ਨਾਲ ਗੱਲ ਕੀਤੀ ਜਾ ਰਹੀ ਹੈ। ਕਬੀਰ ਜੀ ਕਹਿ ਰਹੇ ਹਨ ਕਿ ਗਰਵ ਨਹੀਂ ਕਰਨਾ ਚਾਹੀਦਾ ਹੈਗਾ, ਇਹ ਹੱਡਾਂ ਦੇ ਉੱਤੇ ਚੰਮ ਲਪੇਟਿਆ ਹੋਇਆ ਹੈਗਾ। ਹੈਬਰ ਉੱਪਰ ਛਤਰ ਤਰ, ਕੋਈ ਰਾਜਾ ਹੈਗਾ ਤੇ ਘੋੜੇ ਦੇ ਉੱਪਰ ਚੜ੍ਹਿਆ ਹੈ ਤੇ ਉੱਪਰ ਉਹਦੇ ਛਤਰ ਵੀ ਫਿਰਦੇ ਹਨ ਜਾਂ ਉੱਤੇ ਛਤਰ ਵੀ ਕਰ ਰਿਹਾ ਹੈ ਕੋਈ। ਹੈਬਰ ਉੱਪਰ ਛਤਰ ਤਰ ਤੇ ਪੁੰਨ ਧਰਨੀ ਗਾੜ। ਹੁਣ ਤਾਂ ਤੇਰੇ ਉੱਤੇ ਕਹਿੰਦੇ ਛਤਰ ਝੁੱਲਦਾ ਹੈ ਤੇ ਜਦੋਂ ਤੇਰੇ ਅੰਦਰੋਂ ਸਾਹ ਨਿਕਲ ਗਿਆ ਤੇ ਤੈਨੂੰ ਧਰਤੀ ਵਿੱਚ ਗੱਡ ਦੇਣਾ ਹੈਗਾ। ਇਸ ਕਰਕੇ ਕਹਿੰਦੇ ਗਰਵ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ ਹੈਗਾ। ਇਹ ਪਤਾ ਨਹੀਂ ਕਿਹੜੇ ਵੇਲੇ ਸਾਹ ਨਿਕਲ ਗਿਆ, ਜਦੋਂ ਸਾਹ ਨਿਕਲ ਗਿਆ ਤਾਂ ਫਿਰ ਇਹਨਾਂ ਨੇ ਜਿਹੜਾ ਕਿ ਮੁਸਲਮਾਨ ਉਹਨੂੰ ਕਬਰ ਵਿੱਚ ਪਾ ਦਿੰਦੇ ਹੈਗੇ ਆ। ਬਾਕੀ ਜਿਹੜਾ ਹਰੇਕ ਧਰਮ ਦੀ ਆਪੋ ਆਪਣੀ ਫਿਲਾਸਫੀ ਹੈਗੀ, ਉਹਦੇ ਅਨੁਸਾਰ ਉਹਦਾ ਕਿਰਿਆ ਕਰਮ ਕਰਦੇ ਹਨ। ਕਬੀਰ ਗਰਵ ਨ ਕੀਜੈ ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ ਉੱਪਰ ਜਾਮੈ ਘਾਸ। ਭਗਤ ਕਬੀਰ ਜੀ ਕਿਸੇ ਵੱਡੇ ਗੁਰਦੁਆਰੇ ਵਾਲੇ ਨੂੰ ਦੇਖ ਕੇ ਕਹਿ ਰਹੇ ਹਨ ਕਿ ਹੰਕਾਰ ਨਹੀਂ ਕਰਨਾ ਚਾਹੀਦਾ। ਕਿਸੇ ਦੇ ਵੀ ਟਾਈਮ, ਕਿਸੇ ਵੀ ਅੱਜ ਜਾਂ ਕੱਲ੍ਹ ਤੇ ਭੋਏ ਤੇ ਧਰਤੀ ਤੇ ਲੇਟਣਾ ਪਊਗਾ, ਭਾਵ ਤੈਨੂੰ ਸਾੜ ਦੇਣਾ ਉਹਨਾਂ ਨੇ। ਉੱਪਰ ਲੰਮਾ ਪਾ ਕੇ ਲੱਕੜੀਆਂ ਪਾ ਕੇ ਸਾੜ ਦੇਣਾ ਹੈ ਤੇ ਜਦੋਂ ਉਹ ਤੋਂ ਕਈ ਵਾਰ ਸਵਾਹ ਇੱਧਰ ਉੱਧਰ ਉੱਡ ਜਾਂਦੀ ਹੈ, ਬਾਅਦ ਵਿੱਚ ਉੱਪਰ ਘਾਹ ਜੰਮ ਜਾਂਦਾ ਹੈਗਾ ਤੇ ਉੱਪਰ ਘਾਹ ਵੀ ਪੈਦਾ ਹੋ ਜਾਣਾ ਹੈਗਾ। ਤੇ ਇਸ ਕਰਕੇ ਤੂੰ ਹੰਕਾਰ ਨਾ ਕਰ, ਇੱਥੇ ਬਹੁਤੀ ਦੇਰ ਨਹੀਂ ਰਹਿਣਾ ਹੈਗਾ ਤੇ ਇੱਕ ਦਿਨ ਤਾਂ ਤੈਨੂੰ ਇਹ ਸਰੀਰ ਛੱਡਣਾ ਹੀ ਪੈਣਾ ਹੈਗਾ। ਕਬੀਰ ਗਰਭ ਨ ਕੀਜੈ ਰੰਕ ਨ ਹਸੀਏ ਕੋਏ, ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਹੜਾ ਰੰਕ ਹੈਗਾ, ਹੁਣ ਜਿਹੜਾ ਸੰਸਾਰੀਆਂ ਤੇ ਭਗਤਾਂ ਦੇ ਵਿੱਚ ਫਰਕ ਹੈਗਾ ਬੋਲੀ ਵਿੱਚ। ਭਗਤਾਂ ਦੀ ਨਜ਼ਰ ਵਿੱਚ ਜਿਹਦੇ ਕੋਲ ਨਾਮ ਧਨ ਹੈ ਉਹਨੂੰ ਰਾਜਾ ਕਿਹਾ ਹੈ ਤੇ ਜਿਹਦੇ ਕੋਲ ਨਾਮ ਧਨ ਨਹੀਂ ਉਹਨੂੰ ਰੰਕ ਕਿਹਾ ਗਿਆ ਹੈ। ਸੰਸਾਰੀ ਨਜ਼ਰੀਏ ਤੋਂ ਜਿਹਦੇ ਕੋਲ ਸੰਸਾਰੀ ਧਨ ਹੈਗਾ ਉਹਨੂੰ ਲੋਕ ਧਨਵਾਨ ਕਹਿੰਦੇ ਹਨ ਜਾਂ ਰਾਜਾ ਕਹਿੰਦੇ ਹਨ, ਤੇ ਜਿਹਦੇ ਕੋਲ ਕੋਈ ਪੈਸਾ ਨਹੀਂ ਹੈ ਤਾਂ ਉਹਨੂੰ ਰੰਕ ਕਹਿੰਦੇ ਹਨ। ਹੁਣ ਇਹ ਦੋਵਾਂ ਦਾ ਫਰਕ ਹੈਗਾ। ਹੁਣ ਭਗਤ ਕਬੀਰ ਜੀ ਕਹਿੰਦੇ ਕਿ ਗਰਵ ਨਹੀਂ ਕਰਨਾ ਚਾਹੀਦਾ ਜੇ ਤੇਰੇ ਕੋਲ ਚਾਹੇ ਸੰਸਾਰੀ ਧਨ ਹੈਗਾ ਤੇ ਚਾਹੇ ਨਿਰੰਕਾਰੀ ਧਨ ਹੈਗਾ। ਪਹਿਲੀ ਗੱਲ ਕਿ ਜਿਹਦੇ ਕੋਲ ਨਿਰੰਕਾਰੀ ਧਨ ਹੈਗਾ ਉਹ ਤਾਂ ਕਿਸੇ ਤੇ ਹੱਸਦਾ ਨਹੀਂ ਹੈ, ਵੀ ਜੇ ਕਿਸੇ ਕੋਲ ਘੱਟ ਗਿਆਨ ਹੈ ਤੇ ਤੈਨੂੰ ਉਹਦੇ ਤੇ ਹੱਸਣਾ ਨਹੀਂ ਚਾਹੀਦਾ ਹੈਗਾ। ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣਾ ਹੋਏ, ਕਿਉਂਕਿ ਜਿੰਨਾ ਚਿਰ ਸਰੀਰ ਹੈਗਾ ਆਪਾਂ ਸਮੁੰਦਰ ਦੇ ਵਿੱਚ ਹੀ ਹੈ। ਕਿਸੇ ਵੀ ਵੇਲੇ ਕਿਸੇ ਵੀ ਬੰਦੇ ਦਾ ਮਨ ਜਿਹੜਾ ਹੈਗਾ ਫਿਰ ਉਹ ਅਗਿਆਨਤਾ ਵਿੱਚ ਫਸ ਸਕਦਾ ਹੈ। ਇਸ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ। ਜੇ ਕੋਈ ਪ੍ਰੋਫੈਸ਼ਨ ਵਿੱਚ ਕੋਈ ਵੱਡੀ ਪੋਸਟ ਵਿੱਚ ਹੈ ਤਾਂ ਉਹਨੂੰ ਛੋਟਿਆ ਜਿਹੜਾ ਕੋਈ ਥੱਲੇ ਵਾਲੀ ਪੋਸਟ ਵਾਲਾ ਹੈ ਜਾਂ ਕੋਈ ਹੋਰ ਜਿਹੜਾ ਸਹਾਇਤਾ ਲਈ ਆਉਂਦਾ ਉਹਦੀ ਸਹਾਇਤਾ ਕਰਨੀ ਚਾਹੀਦੀ, ਉਹਦੇ 'ਤੇ ਹੱਸਣਾ ਨਹੀਂ ਚਾਹੀਦਾ। ਆਪਣੀ ਜਿਹੜਾ ਪੋਸਟ ਆ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕਿਸੇ ਵੀ ਬੰਦੇ 'ਤੇ ਕਿਸੇ ਵੀ ਟਾਈਮ ਅਮੀਰ 'ਤੇ ਗਰੀਬੀ ਆ ਸਕਦੀ, ਗਰੀਬ 'ਤੇ ਅਮੀਰੀ ਆ ਸਕਦੀ ਹੈਗੀ ਆ। ਇਸ ਕਰਕੇ ਇਹ ਤੋਂ ਬਚਣ ਦੀ ਲੋੜ ਹੈਗੀ ਆ। ਕਬੀਰ ਗਰਵ ਨ ਕੀਜੈ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਿਉਂ ਖਾਂਚਰੀ ਭੁਅੰਗ। ਭਗਤ ਕਬੀਰ ਜੀ ਕਹਿੰਦੇ ਹਨ ਕਿ ਸੁੰਦਰ ਸਰੀਰ ਜਿਹੜਾ ਹੈ, ਫਿਜ਼ੀਕਲ ਬੋਡੀ ਕਿਸੇ ਦੀ ਸੁੰਦਰ ਹੈਗੀ ਬਹੁਤ, ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦਾ ਵੀ ਬੜਾ ਹੰਕਾਰ ਹੈਗਾ। ਜੇ ਕਿਸੇ ਨੂੰ ਵਧੀਆ ਸਰੀਰ ਮਿਲ ਗਿਆ ਹੈ, ਵਧੀਆ ਹੀਲ ਡੌਲ ਹੈਗੀ ਆ, ਸਰੀਰ ਵਿੱਚ ਤਾਕਤ ਹੈਗੀ ਆ, ਸੁੰਦਰ ਵੀ ਹੈਗਾ, ਤੇ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਿਉਂਕਿ ਅੱਜ ਦਾ ਕੱਲ੍ਹ ਕਿਸੇ ਵੀ ਟਾਈਮ ਕਿਸੇ ਵੀ ਬੰਦੇ ਦਾ ਜਿਹੜਾ ਸਾਹ ਨਿਕਲ ਸਕਦਾ ਹੈ, ਇਹ ਸਰੀਰ ਨੂੰ ਛੱਡ ਸਕਦਾ ਹੈ ਜਿਉਂ ਕਾਂਚਰੀ ਭੁਅੰਗ। ਜਿਸ ਤਰ੍ਹਾਂ ਇੱਕ ਸੱਪ ਕਾਂਜੇ ਨੂੰ ਛੱਡ ਦਿੰਦਾ ਹੈ, ਇੱਦਾਂ ਹੀ ਤੂੰ ਇਹ ਸਰੀਰ ਛੱਡ ਕੇ ਚੱਲ ਜਾਣਾ ਹੈ। ਇਸ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ ਹੈ। ਭਗਤ ਕਬੀਰ ਜੀ ਨੇ ਬਚਨਾਂ ਦੇ ਵਿੱਚ ਇਹੀ ਆਪਾਂ ਨੂੰ ਉਪਦੇਸ਼ ਦਿੱਤਾ ਹੈ ਕਿ ਹੰਕਾਰ ਤੋਂ ਬਚਣ ਦੇ ਲਈ ਆਪਾਂ ਨੂੰ ਹੰਕਾਰ ਨੂੰ ਸਮਝਣਾ ਪਵੇਗਾ ਤੇ ਗੁਰਬਾਣੀ ਦਾ ਉਪਦੇਸ਼ ਲੈਵਾਂਗੇ ਤੇ ਆਪਾਂ ਨੂੰ ਪਤਾ ਲੱਗੂਗਾ ਕਿ ਹੰਕਾਰ ਕੀ ਹੈ, ਗਰਵ ਕੀ ਹੈ। ਜਦੋਂ ਗਰਵ ਨੂੰ ਸਮਝ ਗਏ ਫਿਰ ਆਪਾਂ ਉਹ ਗਰਵ ਦਾ ਇਲਾਜ ਕਰਨ ਵੱਲ ਜਾਵਾਂਗੇ। ਅਜੇ ਤਾਂ ਆਪਾਂ ਨੂੰ ਇਹਦਾ ਹੀ ਨਹੀਂ ਪਤਾ ਕਿ ਗਰਵ ਕਿਹਨੂੰ ਕਹਿੰਦੇ ਹਨ। ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵੀ ਹੋਣਾ ਕਥ ਕਥ ਰੂਝੇ। ਹਉਮੈ ਨੂੰ ਬੁੱਝਣਾ ਹੈਗਾ, ਫਿਰ ਜਿਹੜਾ ਹੈਗਾ ਦਸਮ ਦੁਆਰ ਦੀ ਸੱਚ ਦੀ ਸਮਝ ਆਉਂਦੀ ਹੈ। ਜਿੰਨਾ ਚਿਰ ਗਿਆਨ ਨਹੀਂ ਹੈ ਉਨਾ ਚਿਰ ਆਪਾਂ ਇੱਧਰ ਉੱਧਰ ਟੱਕਰਾਂ ਮਾਰਦੇ ਹਾਂ, ਹੰਕਾਰ ਕਰਦੇ ਹਾਂ। ਕਿਸੇ ਨੂੰ ਅਹੁਦੇ ਦਾ ਹੰਕਾਰ ਹੈ, ਕਿਸੇ ਨੂੰ ਧਨ ਦਾ ਹੰਕਾਰ ਹੈਗਾ, ਕਿਸੇ ਨੂੰ ਸਰੀਰ ਦਾ ਹੰਕਾਰ ਹੈਗਾ। ਇਸ ਤਰ੍ਹਾਂ ਬਹੁਤ ਕਿਸਮਾਂ ਹਨ ਹੰਕਾਰ ਦੀਆਂ। ਹੰਕਾਰ ਇਸ ਕਰਕੇ ਹੈ ਕਿ ਆਪਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਜਿਹੜਾ ਸਰੀਰ ਵਿੱਚ ਸਾਹ ਲੈਣ ਵਾਲਾ ਕੌਣ ਹੈਗਾ। ਜਿਹੜਾ ਸਰੀਰ ਵਿੱਚ ਸਾਹ ਲੈਂਦਾ ਹੈ ਉਹਨੇ ਇਹ ਸਰੀਰ ਧਾਰਨ ਕੀਤਾ, ਇਹ ਧਾਰਨ ਕਰਕੇ ਉਹ
ਸੰਸਾਰ ਵਿੱਚੋਂ ਨਾ ਗਿਆਨ ਇੰਦਰੀਆਂ ਦੁਆਰਾ ਗਿਆਨ ਲੈ ਰਿਹਾ ਹੈਗਾ। ਜੇ ਆਪਾਂ ਉਹਨੂੰ ਨਹੀਂ ਜਾਣਦੇ ਕਰਕੇ ਆਪਾਂ ਜੇ ਉਹਨੂੰ ਸਮਝੀਏ, ਉਹਦੇ ਵਿੱਚ ਜਿਹੜੀ ਕਮੀ ਹੈਗੀ ਆ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰੀਏ ਤਾਂ ਉਹਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਉਹਦੇ ਅੰਦਰ ਸ਼ਾਂਤੀ ਪੈਦਾ ਹੁੰਦੀ ਹੈ। ਉਹਦੇ ਅੰਦਰ ਸ਼ਾਂਤੀ ਪੈਦਾ ਹੁੰਦੀ ਤਾਂ ਆਪਣੇ ਅੰਦਰ ਸ਼ਾਂਤੀ ਹੈ, ਕਿਉਂਕਿ ਆਪਾਂ ਉਹਦਾ ਹੀ ਧਿਆਨ ਹੈਗਾ। ਜਾਤ ਵਿੱਚ ਜਿਹੜਾ ਤ੍ਰਿਕੁਟੀ ਵਿੱਚ ਕੰਮ ਕਰਦਾ ਉਹਦਾ ਹੀ ਮਨ ਹੈਗਾ, ਅਤੇ ਜੇ ਆਪਾਂ ਉਹਦੇ ਨਾਲ ਜੁੜਾਂਗੇ ਤਾਂ ਹੀ ਉਹਦੇ ਬਾਰੇ ਜਾਣਕਾਰੀ ਮਿਲੇਗੀ। ਆਪਾਂ ਤਾਂ ਸੰਸਾਰ ਨਾਲ ਜੁੜੇ ਹੋਣ ਕਰਕੇ ਸੰਸਾਰ ਦੀ ਜਾਣਕਾਰੀ ਹੈ, ਸੰਸਾਰ ਵਿੱਚ ਜੋ ਬਾਕੀ ਕਰਦੇ ਉਹੀ ਆਪਾਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।